जीजीपी न्यूज़ देख रहे सारे ही दर्शकों का स्वागत है। गलबात करते हैं आम आदमी पार्टी के कुलतार सिंह संधवा साढ़े नाल जुड़े है। संधवा साहब, अनशन नूं लैके की कहना और तुहाडा अनशन किस तरह चल रहा है जां किस तरह है? देखो जी, साढ़े जिहड़े किसान मजदूर उत्थे बैठे है वो एक दर्द लैके बैठे है भी 3 लाख किसानां ने इस देश दे विच हुण तक आत्महत्या कर ली है। तो सरकार है जिहड़ी वो माँ हुंदी है, जो किसी माँ का बच्चा मर जाए ना तो फिर वो सौंदी नहीं है, वो कारण देखती है भी होर किसी का बच्चा ना मरे, वो हल करने की कोशिश करती है। तो साड़ी जिहड़ी सरकार है उन्होंने तो अंकड़ा रखना बंद करता भी किन्ने खुदकुशियां कर गए हैं, तो उत्तों काले कानून बनाते हैं। सो साढ़े जिहड़े किसान मजदूर उत्थे बैठे है दिल्ली, सारे देश के जिन्हां दी अगवाई पंजाब हरियाणा ते यूपी के किसान कर रहे हुण, उन्होंने एक कॉल दित्ती सी अज दे अनशन दी, ते मैं भी किसान दा पुत हां ते असीं भी अज अनशन ते हां, शाम तक चलेगा अनशन जी। एक सरकारां वल्लों धरने नूं तोड़न दीआं बड़ियां कोशिशां कीतीआं गईआं, एक बार उन्होंने समझा कि टुट भी गया, पर हुण जिहड़ा हैगा संघर्ष उदों तिखा होया। बेशक किसान जिहड़े हैगे शांतमई उसे तरह ही हैं, हुलड़बाज सीगे, कुछ पता लग गया कुछ पता लग जाना, तो उहदे बारे की कहोगे तुसीं? देखो जी, हुलड़बाज नहीं, उह गुंडे ने जी। गुंडियां नूं पुलिस की वर्दी पवा के उन्होंने लिया उत्थे, नहीं तो तुसीं सोशल मीडिया से देखिया होणगीआं, पुलिस जिहड़ा मुलाजम है ना जी, वह तिरंगे दे उत्ते डांग नहीं मारता जी। जिहड़ा तिरंगे दे डांग मारदा ना वह पुलिस मुलाजम नहीं हो सकता, वह गुंडे आ बिल्कुल। सो वो गुंडिया नूं इन्हां ने हुण देखो भी इक्को टाइम ते तिन्ना मोर्चियां दे उत्ते जी इक्को तरीके दे नाल लोक किवें कट्ठे हो सकदे आ, जिन्हां दी अगवाई बीजेपी दा एमएलए कर रहा, बीजेपी दी काउंसलर उहदा पति कर रहा अमन दबास, तो एक जिहड़ा गुजर है नंद किशोर गुजर जिहड़ा इन्हां दा एमएलए है उहने भी अगवाई की। सो वो गुंडियां नूं लैके आउंदे आ जी, कोई गल नहीं, असी तां जैतो दे मोर्चे लाउण वालिआं दे वारस हाँ, अंग्रेज़ां नूं वध दा जुल्म नहीं ना कर लैणगे, ये बैठे हाँ उत्थे। और मैं तुहाडे राहीं बेनती करदा सारीआं राजनीतिक पार्टियां नूं भी ठीक है साडीआं जिहड़ियां जथेबंदियां दा फैसला भी उहदे ते राजनीतिक पार्टियां दा दखल नहीं देण देणा उस मोर्चे दे विच, पर हुण समां इह आ गया भी जिस तरीके दे नाल भी आपां मदद कर सकदे हां, आपणीआं राजनीतिक लड़ाइयां छड्डो पिछे, तकड़े हो के हर तरीके दे नाल जिहड़े साडे उत्थे किसान मजदूर बैठे आ दिल्ली, उह लड़ाई शहरी दी भी लड़ रहे आ भाई। तुसीं मतलब आटा जिन्ना मर्जी महंगा हो जाए कोई कानून ही नहीं उहनूं रोकण वास्ते, ते इह फिर शहरी दी भी लड़ाई होगी ना, 500 रुपये किलो आटा लै लोगे तुसीं? बिल्कुल नहीं लै सकते ना तुसीं, मतलब ये जिहड़ी लड़ाई सारी जिहड़ी लड़ रहे उहदे विच मदद करनी चाहीदी सारी राजनीतिक पार्टियां नूं अग्गे आ के, और बिना किसी भेदभाव के। उस तो बाद जो मोर्चा जित लिया उस बाद फिर लड़ लाँगे आप। रोड मैप बनिया से फिर तुहानूं की लगता किसानों की कितने गलती रहेगी इस चीज़? किसानों की कोई गलती नहीं, ये सारा सारा षड्यंत्र मोदी सरकार का, ये गुजरात मॉडल इन्होंने इतने लिया, खुद बंदे मारे देता संजीव भट्ट नूं अंदर, खुद इन्होंने देखो 2 लाख ट्रैक्टर दिल्ली के वड़िया, उद कोई दुकान लुट्टी गई, कोई मकान किसी दे विच वड़े, किसी धी भैण नूं कुछ कहा, किसी की इज्जत ते हाथ पाया इन्होंने? बिल्कुल नहीं, उन्हां दी लड़ाई नहीं सी, ये तां इन्होंने विच जाण बुझ के बहरूपी वाड़े। उहदे च जिहड़े बंदे बीजेपी दे स्टार प्रचारक आ दीप सिद्धू वर्गे, वो उत्थे सब तो पहला पहुँच जाते, परिंदा भी पर नहीं मार सकता जी उत्थे लाल किले ते। बिल्कुल, और इन्हां दा जिहड़ा प्रचार तंत्र वाला मीडिया जिहड़ा वो उत्थे पहला खड़ा लाल किले ते, मीडिया नूं किवें पता लग गया भी लाल किले ते आउणा उन्होंने, जान किवें देता उधर? जिहड़ा रूट मैप बनिया सी उहदे ते तां रोकां ला दियां, ते लाल किले वाला जदों माड़ा जिहा कुछ हुंदा सी उधरले पासे नूं तोरी गए, आपदे विच बंदे वाड़े सी इन्होंने एजेंसियां ने, यह काम एजेंसियां दा, दीप सिद्धू दा स्टार प्रचारक आ, ये सरकारी तौर पर मोर्चे किसानों बदनाम करना, जी इन्हों बहुत 2 महीने तो इन्हों चाल चल रही थी,
ਉਹਨੂੰ ਮਤਲਬ ਉਸੇ ਕੜੀ ਦੇ ਤਹਿਤ ਇਹ ਕੀਤਾ ਗਿਆ। ਇਹ ਛੜਿਅੰਤਰ ਸੀ, ਸਰਕਾਰੀ ਛੜਿਅੰਤਰ ਸੀ, ਗੁਜਰਾਤ ਮਾਡਲ ਸੀ, ਅਮਿਤ ਸ਼ਾਹ ਦਾ ਛੜਿਅੰਤਰ ਸੀ। ਉਹ ਇਹਨਾਂ ਨੇ ਇੱਕ ਦਿਨ ਆਪਦਾ ਮੀਡੀਆ ਜਿਹੜਾ ਪ੍ਰਚਾਰ ਤੰਤਰ ਦੇ ਨਾਲ ਕੀਤਾ, ਹੁਣ ਸੱਚਾਈ ਸਾਹਮਣੇ ਆ ਗਈ, ਹੁਣ ਫਿਰ ਲੋਕ ਆ ਕੇ ਬਹਿ ਗਏ ਉੱਥੇ, ਪੰਜਾਬ ਤੋਂ ਵੀ ਜਾ ਰਹੇ ਸਾਰੇ। ਦਰਜਨਾਂ ਕਿਸਾਨ ਜਿਹੜੇ ਹੈਗੇ ਉਹ ਗਾਇਬ ਹੋ ਗਏ ਆ। ਦਰਜਨਾਂ ਕਿਸਾਨ ਜਿਹੜੇ ਹੈਗੇ ਆ ਉਹ ਤਾਂ ਉਹਨਾਂ ਦੀ ਲਿਸਟ ਤਾਂ ਹੈਗੀ ਆ ਨਾ, ਪਤਾ ਨਹੀਂ ਕਿੰਨੇ ਗਾਇਬ ਹੋਣਗੇ, ਜਿਨ੍ਹਾਂ ਦਾ ਕੋਈ ਘਰ ਵਾਲਿਆਂ ਨੂੰ ਨਹੀਂ ਪਤਾ ਸੀ ਵੀ ਉਹ ਧਰਨੇ 'ਚ ਬੈਠੇ ਆ। ਕਈ ਮੁੰਡੇ ਇਹੋ ਜਿਹੇ ਨੌਜਵਾਨ ਇਹੋ ਜਿਹੇ ਸੀ ਉਹ ਘਰ ਵੀ ਇਮੋਸ਼ਨਲ ਹੋ ਕੇ ਉੱਥੇ ਗਏ ਸੀ, ਘਰ ਵੀ ਨਹੀਂ ਦੱਸ ਕੇ ਗਏ ਸੀ, ਹੋ ਸਕਦਾ ਦਰਜਨਾਂ ਤੋਂ ਵੀ ਜ਼ਿਆਦਾ ਹੋਣ। ਕੀ ਲੱਗਦਾ ਤੁਹਾਨੂੰ ਕਿੱਥੇ ਹੋਣਗੇ? ਪਹਿਲੀ ਗੱਲ ਤਾਂ ਮੈਂ ਮੋਦੀ ਸਾਹਿਬ ਨੂੰ ਕਹਿੰਦਾ ਵੀ ਉੱਥੇ ਜਿਹੜੇ ਕਿਸਾਨ ਆ ਉਹ ਪਾਕਿਸਤਾਨੀ ਨਹੀਂ, ਉਹ ਚਾਈਨਾ ਦੇ ਨਹੀਂ। ਚਾਈਨਾ ਵਾਲੇ ਤਾਂ ਤੁਹਾਡੇ ਬਾਰਡਰ ਦੇ ਵਿੱਚ ਆ ਕੇ ਘਰ ਪਾ ਕੇ ਬਹਿ ਗਏ ਆ, ਉਹਨਾਂ ਦਾ ਤੁਸੀਂ ਕਰ ਨਹੀਂ ਰਹੇ ਕੁਛ। ਇਹ ਜਿਹੜੇ ਕਿਸਾਨ ਸੀ ਜਿਹੜੇ ਇਮੋਸ਼ਨਲ ਹੋ ਕੇ ਉੱਧਰ ਚਲੇ ਵੀ ਗਏ ਆ, ਉਹਨਾਂ ਨੂੰ ਛੱਡਿਆ ਜਾਵੇ, ਉਹਨਾਂ ਨੂੰ ਰਿਹਾਅ ਕੀਤਾ ਜਾਵੇ, ਅਤੇ ਜਿਹੜੇ ਮਿਸਿੰਗ ਨੇ ਉਹਨਾਂ ਦੇ ਪਰਿਵਾਰ ਸਾਡੇ ਨਾਲ ਕੰਟੈਕਟ ਕਰਨ, ਅਸੀਂ ਉੱਥੇ ਜੋ ਵੀ ਕਾਨੂੰਨੀ ਉਹਨਾਂ ਦੀ ਮਦਦ ਕਿਸੇ ਤਰੀਕੇ ਨਾਲ, ਬਹੁਤ ਸਾਰੇ ਵਕੀਲ ਭਰਾ ਸਾਡੇ ਉੱਥੇ ਬੈਠੇ ਆ ਦਿੱਲੀ, ਉਹ ਅੱਗੇ ਵੀ ਆਏ ਆ, ਸੋਸ਼ਲ ਮੀਡੀਆ 'ਤੇ ਵੀ ਉਹਨਾਂ ਨੇ ਆਪਦੇ ਲਿੰਕ ਵਗੈਰਾ ਪਾਏ ਆ, ਅਤੇ ਉਹ ਸਾਨੂੰ ਦੱਸਣ, ਅਸੀਂ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੀ ਹਰ ਤਰ੍ਹਾਂ ਨਾਲ ਮਦਦ ਕਰਾਵਾਂਗੇ। ਪਰ ਪਹਿਲੀ ਗੱਲ ਇਹ ਹੈ, ਮੈਂ ਮੋਦੀ ਸਾਹਿਬ ਨੂੰ ਕਹਿੰਦਾ ਵੀ ਇਹ ਲੜਾਈਆਂ ਚੱਲਦੀਆਂ ਰਹਿਣੀਆਂ, ਰਾਜਨੀਤਿਕ ਜਿਹੜੀ ਲੜਾਈ ਹੈ ਪਾਰਟੀਆਂ ਨਾਲ ਲੜਦੀ ਰਹਿਣੀ ਸਾਡੀ, ਤੁਸੀਂ ਭਾਵੇਂ ਤੁਹਾਨੂੰ ਵੀ ਅਸੀਂ ਆਜ਼ਾਦ ਕਰਾ ਲਾਂਗੇ ਕਾਰਪੋਰੇਟਾਂ ਤੋਂ, ਪਰ ਜਿਹੜੇ ਬੱਚੇ ਸਾਡੇ ਉੱਥੇ ਚਲੇ ਗਏ ਸੀ ਉਹਨਾਂ ਨੂੰ ਛੇਤੀ ਤੋਂ ਛੇਤੀ ਰਿਹਾਅ ਕੀਤਾ ਜਾਵੇ, ਅਤੇ ਜੇ ਉਹ ਨਹੀਂ ਕਰਦੇ ਤਾਂ ਫਿਰ ਕਾਨੂੰਨੀ ਤੌਰ 'ਤੇ ਆਪਾਂ ਜਿਹੜੀ ਲੜਾਈ ਉਹ ਲੜਾਂਗੇ। ਤੁਹਾਨੂੰ ਵੀ ਨੌਲੇਜ ਹੋਊਗੀ ਕਿ ਕਿਹੜੇ ਸ਼ਹਿਰ ਦੇ ਜਿਹੜੇ ਹੈਗੇ ਆ ਜ਼ਿਆਦਾ ਜਿਹੜੇ ਉੱਥੇ ਕਿਸਾਨ ਗਾਇਬ ਹੋਏ ਆ, ਸ਼ਾਇਦ ਤੁਹਾਨੂੰ ਪਤਾ ਲੱਗਿਆ ਇਹਦੇ ਬਾਰੇ? ਇੱਕ ਤਾਂ ਮੋਗੇ ਜ਼ਿਲ੍ਹੇ 'ਚ ਵੀ ਹੈਗੇ ਨੇ ਜੀ ਇੱਕ ਸਾਰੇ, ਅਤੇ ਦੋਵਾਂ ਨੇ ਤਾਂ ਮੈਨੂੰ ਕੰਟੈਕਟ ਹੀ ਕੀਤਾ ਸੀਗਾ ਜੀ, ਇੱਥੋਂ ਬੰਨਾ ਵਾਲੀ ਤੋਂ ਹੈ, ਉਹ ਮੁੰਡਿਆਂ ਨਾਲ ਥਾਣੇ ਹੈਗੇ, ਉਹਨਾਂ ਦੇ ਘਰਦਿਆਂ ਨਾਲ ਗੱਲ ਵੀ ਹੋ ਗਈ ਹੈ, ਅਤੇ ਦੋ ਮੁੰਡੇ ਹਰਿਆਣੇ ਦੇ ਆ, ਚਾਰ ਤਾਂ ਮੇਰੇ ਕੋਲ ਹੀ ਜਿਹੜਾ ਉਹਨਾਂ ਦਾ ਡਿਟੇਲ ਆਈ ਹੋਈ ਆ। ਸੋ ਅਸੀਂ ਲੱਗੇ ਹੋਏ ਹਾਂ, ਮੈਂ ਰਾਤ ਵਕੀਲ ਸਾਹਿਬ ਨਾਲ ਵੀ ਗੱਲ ਕੀਤੀ ਸੀ ਦਿੱਲੀ, ਸੁਬਾਹ ਵੀ ਆਪਣੇ ਜਿਹੜੇ ਚੰਡੀਗੜ੍ਹ ਤੋਂ ਵਕੀਲ ਸਾਹਿਬ ਨੇ ਹਾਕਮ ਸਿੰਘ ਜੀ, ਉਹਨਾਂ ਨਾਲ ਵੀ ਗੱਲ ਹੋਈ ਆ, ਇੱਕ ਟੀਮ ਬਣਾ ਰਹੇ ਹਾਂ ਉੱਥੇ, ਅਤੇ ਦਿੱਲੀ ਭੁੱਲਰ ਸਾਹਿਬ ਨਾਲ ਗੱਲ ਹੋਈ ਸੀ ਜਿਹੜੇ ਦੁਆਰਕਾ ਰਹਿੰਦੇ ਨੇ ਵਕੀਲ ਸਾਹਿਬ, ਉਹਨਾਂ ਨਾਲ। ਸੋ ਲੱਗੇ ਹੋਏ ਹਾਂ, ਅਸੀਂ ਤਾਂ ਜੋ ਕਰ ਸਕਦੇ ਕਰਾਂਗੇ, ਮੈਂ ਹੁਣ ਵੀ ਸਿੱਧਾ ਦਿੱਲੀਓਂ ਹੀ ਆ ਰਿਹਾ। ਸੋ ਹੁਣ ਆਹ ਇਲੈਕਸ਼ਨ ਆ ਜਾਂਦਾ, ਪੰਗਾ ਇਹਨਾਂ ਨੇ ਸਰਕਾਰ ਨੇ ਪਾਤਾ ਵੀ 10 ਦਿਨ ਬਾਅਦ ਨਹੀਂ ਕਰ ਸਕਦੇ ਸੀ, ਬਾਅਦ 'ਚ ਕਰ ਲੈਂਦੇ, ਵੀ ਐਡੀ ਵੱਡੀ ਲੜਾਈ ਸਾਰੇ ਪੰਜਾਬ ਦੀ ਲੱਗੀ ਹੋਈ ਆ। ਸੋ ਇੱਥੇ ਮਨ ਤਾਂ ਹਜੇ ਵੀ ਉੱਥੇ ਹੀ ਆ ਜੀ, ਮੈਂ ਅੱਜ ਆਇਆ, ਫਿਰ ਚਲਾ ਜਾਣਾ ਇੱਕ ਦੋ ਦਿਨਾਂ ਬਾਅਦ ਇਹਨਾਂ ਨੂੰ ਲਾ ਕੇ ਕੰਮ ਕੁੰਮ। ਕੱਲ੍ਹ ਪਰਸੋਂ ਮੈਂ ਤੁਹਾਡੀ ਇੱਕ ਇੰਟਰਵਿਊ ਦੇਖੀ ਸੀਗੀ, ਪੰਜਾਬ ਦਾ ਮੰਨਿਆ ਤੰਨਿਆ ਚੈਨਲ ਆ, ਤੁਹਾਨੂੰ ਕਹਿ ਰਿਹਾ ਸੀਗਾ ਕਿ ਕਿਸਾਨਾਂ ਨੇ ਤਾਂ ਸਾਨੂੰ ਕਿਹਾ ਹੀ ਨਹੀਂ ਕਿ ਸਾਡੇ ਬੰਦੇ ਗਾਇਬ ਹੋਏ, ਤੁਸੀਂ ਆਪਦੇ ਕੋਲੋਂ ਕਹਿ ਰਹੇ ਹੋ? ਨਹੀਂ ਜੀ, ਬਿਲਕੁਲ ਗਾਇਬ ਹੋਏ ਆ ਇਹ, ਪਤਾ ਨਹੀਂ ਕਿਸੇ ਚੈਨਲ ਨੇ ਗਲਤ, ਉਹਨਾਂ ਨੂੰ ਗਲਤ ਫਹਿਮੀ ਲੱਗ ਗਈ ਹੋਣੀ ਹੈ। ਉੱਥੇ ਸਗੋਂ ਜਿਹੜੇ ਥਾਣਿਆਂ ਦੇ ਵਿੱਚ ਆ ਉਹਨਾਂ ਦਾ ਵੀ ਜਿਹੜਾ ਹੈਗਾ ਆਪਣਾ ਬਾਅਦ 'ਚ ਪਤਾ ਲੱਗਿਆ ਔਰ ਉਹਨਾਂ ਬਾਰੇ ਬੋਲਿਆ ਗਿਆ ਹੈ। ਹੁਣ ਜਿਹੜੇ ਥਾਣਿਆਂ ਦੇ ਵਿੱਚ ਉਹ ਗਾਇਬ ਹੀ ਆ ਨਾ, ਘਰਦਿਆਂ ਉੱਥੇ ਤਾਂ ਗਾਇਬ ਆ, ਬਿਲਕੁਲ ਸੀਗਾ, ਤੋ ਉਹਨਾਂ ਦੇ ਪਰਚੇ ਪੁਰਚੇ ਪਾਏ ਗਏ ਆ। ਸੋ ਇਹ ਚੀਜ਼ਾਂ ਸਾਰੀਆਂ ਦੇਖਣੀਆਂ ਪੈਣੀਆਂ ਜੀ। ਜਿਹੜੇ ਨਹੀਂ ਗਾਇਬ ਹੋਏ ਤਾਂ ਚੰਗੀ ਗੱਲ ਆ, ਬਿਲਕੁਲ ਜੇ ਕੰਟੈਕਟ ਹੋ ਗਿਆ ਬਹੁਤ ਚੰਗੀ ਗੱਲ ਆ। ਅਨਸ਼ਨ ਨੂੰ ਲੈ ਕੇ ਤੁਹਾਨੂੰ ਆਮ ਜਿਹੜੇ ਹੈਗੇ ਲੀਡਰ ਵੀ ਦੇਖ ਰਹੇ ਔਰ ਜਨਤਾ ਵੀ ਦੇਖ ਰਹੀ ਹੈ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਤੁਹਾਨੂੰ ਵੀ ਅਨਸ਼ਨ ਨੇ ਜਿਹੜਾ ਹੈਗਾ ਰੱਖਣਾ ਚਾਹੀਦਾ, ਕਿਸ ਤਰ੍ਹਾਂ ਹੈਗਾ? ਦੇਖੋ ਜੀ, ਇਹ ਹਰੇਕ ਗੱਲ ਨੂੰ ਇੱਕ ਲਹਿਰ ਬਣਾਉਣ ਦੀ ਗੱਲ ਹੁੰਦੀ ਹੈ। ਜਦੋਂ ਆਪਾਂ ਹਰੇਕ ਘਰ ਦੇ ਵਿੱਚ ਵਰਤ ਰੱਖਾਂਗੇ ਅੱਜ ਦਾ, ਤਾਂ ਇੱਕ ਤਰ੍ਹਾਂ ਦਾ ਉਸ ਕੌਜ਼ ਨਾਲ ਸਾਡਾ ਕਨੈਕਸ਼ਨ ਬਣੇਗਾ। ਸੋ ਆਪਾਂ ਉਸ ਕੌਜ਼ ਨਾਲ ਆਪਣੇ ਆਪ ਨੂੰ ਕਨੈਕਟ ਕਰਨ ਵਾਸਤੇ ਇਹ ਅਨਸ਼ਨ ਉਹਨਾਂ ਨੇ ਰੱਖਿਆ, ਜਿਹੜਾ ਮਨ ਮੰਨਦਾ ਰੱਖੋ, ਕੋਈ ਮਜਬੂਰੀ ਨਹੀਂ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਲੜਾਈ ਦੇ ਵਿੱਚ, ਇਹ ਕਿਸੇ ਧਰਮ ਦੀ ਲੜਾਈ ਨਹੀਂ, ਕਿਸੇ ਜਾਤ ਦੀ ਲੜਾਈ ਨਹੀਂ, ਕਿਸੇ ਰੀਜਨ ਦੀ ਲੜਾਈ ਨਹੀਂ, ਸਾਰੇ ਦੇਸ਼ ਦੇ ਕਿਸਾਨ, ਮਜ਼ਦੂਰ, ਦੁਕਾਨਦਾਰ, ਜਿਹੜੇ ਰੇਹੜੀ ਫੜੀ ਵਾਲੇ ਆ, ਜਿਹੜੇ ਨੌਕਰੀ ਕਰਦੇ ਆ, ਹਰੇਕ ਦੀ ਲੜਾਈ ਆ। ਕਿਉਂਕਿ ਇਹਨਾਂ ਨੇ ਤਾਂ ਐਮਰਜੈਂਸੀ ਲਾ ਦਿੱਤੀ ਇੱਥੇ, ਵੀ ਕਾਨੂੰਨ ਬਣਾ ਤਾ ਵੀ ਮੈਨੂੰ ਕੋਈ 10 ਰੁਪਏ ਮੇਰੇ ਅਕਾਊਂਟ 'ਚ ਆ ਕੇ ਪੁੱਛ ਲੈਣਗੇ ਵੀ ਭਾਈ ਕਿੱਥੋਂ ਆਏ ਆ। ਬੀਜੇਪੀ ਨੂੰ ਭਾਵੇਂ 200 ਕਰੋੜ ਰੁਪਇਆ ਦੇ ਦਿਓ, ਇਲੈਕਟੋਰਲ ਬੌਂਡ ਖਰੀਦ ਲਓ, ਉਹ RTI ਤੁਸੀਂ ਪੁੱਛ ਨਹੀਂ ਸਕਦੇ ਕਿਹਨੇ ਦਿੱਤੇ ਆ। ਬਿਲਕੁਲ ਇਸ ਤਰ੍ਹਾਂ ਦੇ ਕਾਨੂੰਨ ਨੇ, ਕਾਲੇ ਕਾਨੂੰਨ ਲਿਆਉਣਗੇ ਅਤੇ ਆਪਣਾ ਨੂੰ ਉਹਨਾਂ ਨੇ ਵਾਲ ਆਪਣਾ ਜਗੜ ਕੇ ਰੱਖ ਦੇਣਾ, ਮੁੜ ਕੇ ਕੋਈ ਆਜ਼ਾਦੀ ਅਜੂਦੀ ਨਹੀਂ ਰਹਿਣੀ। ਅੱਜ ਇਹਦੇ ਪਿੱਛੇ ਆਪਣੇ ਭਗਤ ਸਿੰਘ ਵਰਗਿਆਂ ਨੇ ਸ਼ਹੀਦੀਆਂ ਦਿੱਤੀਆਂ ਨਾ, ਸ਼ਹੀਦ ਭਗਤ ਸਿੰਘ ਵਰਗਿਆਂ ਨੇ, ਉਹ ਆਜ਼ਾਦੀ ਦਾ ਕੋਈ ਮਤਲਬ ਹੀ ਨਹੀਂ ਰਹਿਣਾ, ਇਹ ਸਾਨੂੰ ਗੁਲਾਮ ਬਣਾਉਣਗੇ। ਸੋ ਇਸ ਕਰਕੇ ਇਹ ਲੜਾਈ ਲੜੋ, ਇਹ ਜਿਹੜੀ 3 ਬਿੱਲਾਂ ਦੀ ਲੜਾਈ ਨਹੀਂ, ਇਹ ਤਾਂ ਸਾਡੀ ਜਿਹੜੀ ਆਜ਼ਾਦੀ ਦੀ ਲੜਾਈ ਆ, ਇਹਨੂੰ ਆਜ਼ਾਦੀ ਲੜਾਈ ਸਮਝ ਕੇ ਸਾਰੇ, ਜਿਵੇਂ ਸਾਰੇ ਧਰਮਾਂ ਦੇ ਲੋਕਾਂ ਨੇ, ਸਾਰੇ ਖਿੱਤਿਆਂ ਦੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਹਿੱਸਾ ਪਾਇਆ ਸੀ, ਉਸੇ ਤਰੀਕੇ ਨਾਲ ਸਾਰਿਆਂ ਨੂੰ ਹਿੱਸਾ ਪਾਉਣਾ ਚਾਹੀਦਾ। ਠੀਕ ਹੈ, ਕੁਰਬਾਨੀਆਂ ਸਾਡੇ ਹਿੱਸੇ ਵੱਧ ਆਈਆਂ ਸੀ, ਹੁਣ ਵੀ ਅਸੀਂ ਕਰ ਰਹੇ ਹਾਂ, ਕੱਲ੍ਹ ਵੀ ਮੈਂ ਦੇਖਿਆ ਸਾਡੇ ਨੌਜਵਾਨ ਵਿਚਾਰੇ, ਉਹਨਾਂ ਦੇ ਬਾਹਾਂ ਟੁੱਟੀਆਂ ਹੋਈਆਂ। ਬਿਲਕੁਲ ਬਿਲਕੁਲ। ਸੋ ਇਹ ਸਨ ਕਲਤਾਰ ਸਿੰਘ ਸੰਧਵਾਂ, ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਕਿਹਾ ਕਿ ਅਨਸ਼ਨ 'ਤੇ ਬੈਠਣਾ ਲੀਡਰਾਂ ਦਾ ਨਹੀਂ, ਆਮ ਲੋਕਾਂ ਦਾ, ਆਮ ਜਨਤਾ ਦਾ ਬਹੁਤ ਜ਼ਰੂਰੀ ਹੈ। ਇਸ 'ਚ ਨੂੰ